ਅਗਰ ਤੁਸੀਂ ਵੀ ਕਹਿੰਦੇ ਹੋ ਕਿ ਸਾਡੀ ਗੱਡੀ ਦਾ ਪੂਰਾ ਏਸੀ ਖਰਾਬ ਨਾ ਹੋਏ, ਏਸੀ ਖਰਾਬ ਹੋਣ ਦੀ ਵਜ੍ਹਾ ਕੀ ਹੈ ਤੁਹਾਨੂੰ ਵੀ ਦੱਸਾਂਗੇ। ਜਿਵੇਂ ਇਹ ਵੇਖ ਲਓ ਹੋਂਡਾ ਸਿਵਿਕ ਆਈ, ਇਹਦਾ ਕੰਪਰੈਸਰ ਖਰਾਬ, ਕੂਲਿੰਗ ਵਾਲ ਖਰਾਬ, ਕੰਡੈਂਸਰ ਖਰਾਬ, ਪੂਰਾ ਏਸੀ ਖਰਾਬ। ਏਸੀ ਖਰਾਬ ਹੋਣ ਦੀ ਵਜ੍ਹਾ ਏਸੀ ਦੀ ਗੈਸ ਘੱਟ ਹੁੰਦੀ ਹੈ, ਲੀਕ ਹੁੰਦੀ ਹੈ। ਤੁਸੀਂ ਲੋਕ ਜਾਣਦੇ ਹੋ ਕਿਸੇ ਵੀ ਟੈਕਨੀਸ਼ੀਅਨ ਕੋਲ ਉਹ ਗੈਸ ਪੂਰੀ ਕਰ ਦਿੰਦਾ। ਗੈਸ ਪੂਰੀ ਬਾਰ-ਬਾਰ ਪੂਰੀ ਨਹੀਂ ਕਰਵਾਉਣੀ। ਉਹਦਾ ਪ੍ਰੋਪਰ ਹੱਲ ਹੈ ਕਿ ਕੂਲਿੰਗ ਵਾਲ ਲੀਕ ਹੈ ਕਿ ਉਹਨੂੰ ਚੇਂਜ ਕਰਾਓ। ਅਗਰ ਤੁਸੀਂ ਗੈਸ ਪੂਰੀ ਕਰਾ ਰਹੇ ਹੋ ਤੇ ਕੰਪਰੈਸਰ ਵਿੱਚ ਤੇਲ ਲਾਜ਼ਮੀ ਡਲਵਾਓ। ਐਵੇਂ ਗੈਸ ਬਾਰ-ਬਾਰ ਨਾ ਡਲਵਾਓ, ਵਰਨਾ ਤੁਹਾਡਾ ਵੀ ਏਸੀ ਖਰਾਬ ਹੋ ਜਾਏਗਾ। ਵੇਖੋ ਜੈਨੂਅਨ ਕੰਪਰੈਸਰ ਲੱਗਾ ਉਹ ਵੀ ਖਰਾਬ, ਕੰਡੈਂਸਰ ਵੀ ਖਰਾਬ, ਕੂਲਿੰਗ ਵਾਲ ਵੀ ਖਰਾਬ, ਡਿਸਚਾਰਜ ਪਾਈਪ ਖਰਾਬ, ਪੂਰਾ ਏਸੀ ਖਰਾਬ। ਹੁਣ ਇਸ ਗੱਡੀ ਦਾ ਅਸੀਂ ਪੂਰਾ ਏਸੀ ਚੇਂਜ ਕਰ ਚੁੱਕੇ ਹਾਂ। ਏਸੀ ਦੀ ਕੂਲਿੰਗ ਚਿੱਲ, ਔਰ ਅਸੀਂ ਵਾਰੰਟੀ ਨਾਲ ਕੰਮ ਕਰੀਦਾ। ਅਲਹਮਦੁਲਿਲਾ, ਝੂਠ ਨਹੀਂ ਬੋਲੀਦਾ, ਕੰਮ ਵਾਰੰਟੀ ਨਾਲ ਔਰ ਆਪਣੇ ਹੱਥੀਂ ਕੰਮ ਕਰੀਦਾ ਔਰ ਚਿੱਲ ਪ੍ਰੋਗਰਾਮ ਕਰੀਦਾ। ਹੁਣ ਇੱਧਰ ਆਓ ਜ਼ਰਾ, ਇਹ ਵੇਖੋ ਖੜੀ ਗੱਡੀ ਦਾ ਬੈਕ ਪ੍ਰੈਸ਼ਰ ਹੈਗਾ 20 ਤੋਂ 25, ਦੇਖ ਰਹੇ ਹੋ। ਔਰ ਪਾਈਪ ਚੈੱਕ ਕਰਵਾਓ, ਪਾਈਪ ਮਾਸ਼ਾਅੱਲਾ ਚਿੱਲ ਹੈ। ਗੱਡੀ ਦੇ ਵਿੱਚ ਆਓ, ਉਧਰੋਂ ਜ਼ਰਾ ਮੈਂ ਤੁਹਾਨੂੰ ਚੈੱਕ ਕਰਵਾਵਾਂ ਕੂਲਿੰਗ ਇਸ ਗੱਡੀ ਦੀ। ਮਾਸ਼ਾਅੱਲਾ ਕੂਲਿੰਗ ਬਿਹਤਰੀਨ ਹੈ, ਚਿੱਲ ਪ੍ਰੋਗਰਾਮ ਹੈ। ਓਏ ਮਾਸ਼ਾਅੱਲਾ ਮਾਸ਼ਾਅੱਲਾ ਚਿੱਲ। ਇਹ ਵੇਖੋ 4 ਡਿਗਰੀ ਦੇ ਰੂਮ ਟੈਂਪਰੇਚਰ ਹੈ ਹੋਂਡਾ ਸਿਵਿਕ ਦਾ। 4 ਪੁਆਇੰਟ ਫੈਨ ਹੈ, 5 ਪੁਆਇੰਟ ਬੇਸ਼ੱਕ ਹੀ ਫੁੱਲ ਕਰ ਦਿਓ, ਕੋਈ ਇਸ਼ੂ ਨਹੀਂ। ਕੂਲਿੰਗ ਦੇ ਨਾ 5 6 7 ਟੈਂਪਰੇਚਰ ਹੋਏ ਅਸੀਂ ਜ਼ਿੰਮੇਦਾਰ ਹਾਂ। ਹੋਂਡਾ ਸਿਵਿਕ ਦੀ ਕੂਲਿੰਗ ਬਹੁਤ ਚਿੱਲ ਹੈ ਔਰ ਅਸੀਂ ਕੋਈ ਆਲਟਰੇਸ਼ਨ ਨਹੀਂ ਕੀਤੀ। ਜੈਨੂਅਨ ਫਿਟਿੰਗ ਵਾਲਾ ਜੈਨੂਅਨ ਕੰਪਰੈਸਰ ਲਗਾਇਆ ਹੈ। ਕੂਲਿੰਗ ਬਹੁਤ ਆਲਾ ਹੈ ਇਸ ਗੱਡੀ ਦੀ। ਸਕੈਨ ਕਰਕੇ ਤਸੱਲੀ ਕਰਕੇ ਇਹ ਚੈੱਕ ਕਰੋ, ਫੁੱਲ ਫੋਕ ਆਈ ਹੋਈ ਹੈ, ਬਿਹਤਰੀਨ ਕੂਲਿੰਗ ਹੈ। ਜਿਸ ਭਾਈ ਦੇ ਕੋਲ ਹੋਂਡਾ ਸਿਵਿਕ ਗੱਡੀ ਹੈ, ਏਸੀ ਦਾ ਮਸਲਾ ਹੈ, ਗੂਗਲ ਤੇ ਸਰਚ ਕਰ ਲਓ ਆਫਾਕ ਕਾਰ ਏਸੀ, ਆਓ ਔਰ ਆਪਣੀ ਗੱਡੀ ਦਾ ਮਸਲਾ ਹੱਲ ਕਰਵਾਓ। ਓਕੇ, ਅੱਲਾ ਹਾਫਿਜ਼।